सत श्री अकाल जी। सो अज जी मैं थोड़े ना वीडियो शेयर कर लगी हाँ, ये भी थोड़े कमेंट पर ही आ। मैं नीचे लाइट जहा ड्रॉ किया हो फ्लावर, मैं थोड़े सामने देखो ब्रश के नाल वाइट कलर के नाल ड्रॉ कर रही हूँ। तुम देख रहे हो छोटी पत्ती उस तो उपर थोड़ी वीडी, उस तो बाद उपर होर वीडी। हूँ लैफ्ट हैंड एक होर पैटल मैं ड्रॉ की, उस तो बाद सज्जे हाथ पैटल ड्रॉ की। तुसी ये ध्यान नाल देखो तो ये जड़ा फ्लावर है ना, थोड़ा जहा कह लो कि बाकी पेंटिंग नालों थोड़ा जहा मुश्किल असी कह सकते हैं, क्योंकि इनू मैं जो ड्रॉ कर रही हाँ उस तो बाद इहदी मैं थोड़ी जी पार्टीशन भी करनी आ। ते आ हुण अपना आलमोस्ट जड़ा आ फ्लावर ड्रॉ हो चुक्या, लास्ट पैटल जिहड़ी आ हुण असी बना रहे हैं। ठीक है, तो ये मतलब पूरी शेप आ। हुण विच विच ना मैं किते किते थोड़ा छड रही हाँ गैप, थोड़ा जहा मतलब जिदे विच आपां बाद विच वाइट कलर जिहड़ा उह ही सिर्फ फिल करना। और जिहड़ियां मैं हुण देखो एक बारी असी प्रॉपर शेप च ड्रॉ करके ना जिहड़ा विचों छड्डना है वह मैं अलग विचों कर रही हाँ, ताँ कि एक तो तुहानूं शेप समझ आ जाए और दूजा थोड़ा ईजी हो जाए। जिवें एक शेप च लियाउण तो बाद जिहड़ी विच विच वाइट कलर छड़ना वो थोड़ा सौखा आ। बाकी दूसरा तरीका भी है इहनूं बणाउण दा, बट मैं अपने वालों यही कोशिश करती हाँ कि मैं थोड़ा इहनूं थोड़ा जिहा ईजी जिहड़ा आ वो बनावा। अपने वालों तो मैं कोशिश की आ, बाकी जरूरी नहीं आ लीर दे फकीर बनना। जे तुहानूं होर तरीके नाल अच्छा लगता ना कि तुसीं सौखे तरीके नाल बना सकते हो तो इहनूं बना सकते हो। जस्ट मैं जिहड़ी विच विच जिहड़े बाद विच वाइट कलर दे नाल छड्डी है ना जगह, वो मकसद ये है कि उहनूं असीं विच वाइट करना। तो हुण हर पैटल नूं अलग अलग बड़े आराम दे नाल, बिल्कुल काले नहीं पैना, बड़े आराम दे नाल हर एक पैटल नूं अलग तौर पर असी तीन कलर दे नाल इहदे विच शेडिंग करनी है, यानी कि मिक्सिंग करनी है। मैं हुणे तुहानूं पेज दिखाया भी सी, एक सीगा वाइट कलर, एक ब्रिलियंट पर्पल और एक सी इन्हां दोवां नूं मिक्स करके लाइट जिहा पिंक। पैटल दे उपरली साइड ते मैं उही कीता लाइट पिंक। हुण तुसीं दुबारा देखो लाइट पिंक कलर, और इस तो बाद इहदे हेठली जिहड़ी जगह आ उत्थों मैं ब्रिलियंट पर्पल कलर नूं मिक्सिंग दे रही हाँ। तो जिथों ये पैटल मतलब स्टार्ट हो रही है ना उस जगह पर असी इनू डार्क शेड देवांगे, जिवें रैड दे सकते हो तुसी थोड़ा जिहा, मतलब उहदे विच टच देना ज़्यादा नहीं। ठीक है, मतलब तीन कलर दी मिक्सिंग देनी आ, और हर पैटल नूं बड़े आराम दे नाल बड़े ही संजम दे नाल और बड़े सलीके दे नाल बनाउणा। तो क्योंकि ये थोड़ा जिहा बरीकी का काम आ, मेरे कोल जिहड़ा ब्रश आ वह भी मैं दसदी जावां, ब्रश जिहड़ा आ वह फाइन आर्ट का 2 नंबर फ्लैट ब्रश आ। तो क्योंकि यह थोड़ा बरीकी का काम आ, इहदे लई मैनू मतलब यही सूट किया कि ब्रश मैनू इन्ना ही 2 नंबर का ही लैना चाहिए। जे मैं थोड़ा वड्डा ब्रश 4 या 3 नंबर का लवांगी तो उहदे नाल शायद वो चीज़ ना सामने आवे जो असी बनाउणा चाहुंदे आ। ठीक है, तां जिहड़ियां पैटल्स वड्डियां होणगियां उत्थे असी 4 नंबर ब्रश यूज़ कर सकते हैं, पर उपर उपर तुसीं देखिया पैटल्स जिहड़ियां वो ज़्यादा छोटियां ने और नीचे वालियां पैटल्स जिहड़ियां मैं थोड़ियां वड्डियां बनाईयां ना उत्थे आपां ये यूज़ कर सकते हैं। वैसे थोड़ियां जिहियां पैटल्स मैनूं होर वड्डियां बनाउणियां चाहीदियां सी तां कि थोड़ा होर भी कलैरिटी हो जाती। कोई ना नैक्सट टाइम मैं इस तरीके नाल ही बनाऊंगी। तो हुण नाल नाल जिवें तुसीं देखिया उपरली साइड ते मैं लाइट पिंक, फिर ब्रिलियंट पिंक और लास्ट ते रैड कलर आपां बाद विच भी कर सकते हैं, मतलब जदों तुसीं सारा बना लोगे। पर ये जिहड़ा मेरे कोले कपड़ा है ना सिल्क दा, इहदे ते कोई भी जिहड़ा कलर मैं लाउणी बहुत जल्दी अबसॉर्ब करता, इस करके मेरी कोशिश हुंदी है भी नालों नाल मिक्सिंग दे ही जावां। बट इत्थे मैं थोड़ा जिहा शो भी करना चाहुंदी हाँ रैड नूं, ते आपां बाद च भी दे सकते हैं मिक्सिंग। ते आ देखो बड़े ध्यान दे नाल, क्योंकि जल्दी जल्दी ना ऑब्जर्व करी जा रहा है ये कपड़ा।
ਤਾਂ ਮੇਰੇ ਖਿਆਲ ਦੇ ਵਿੱਚ ਤੁਸੀਂ ਇਹ ਚੀਜ਼ ਨੂੰ ਸਮਝ ਰਹੇ ਹੋਵੋਗੇ। ਤਾਂ ਹੁਣ ਤੁਸੀਂ ਦੇਖਿਆ ਨਾ, ਜਿਹੜੀ ਮੈਂ ਵਾਈਟ ਜਗ੍ਹਾ ਉਹ ਛੱਡਤੀ, ਉਹ ਜਿਹੜੀ ਆਪਾਂ ਚੀਜ਼ ਬਣਾਈ ਸੀ ਉਹ ਪੂਰਾ ਫਲਾਰ ਬਣਾਉਣ ਤੋਂ ਅਸੀਂ ਬਾਅਦ ਵਿੱਚ ਬਣਾਈ ਸੀ। ਇਸੇ ਲਈ ਕਿ ਪਹਿਲਾਂ ਤਾਂ ਇੱਕ ਸ਼ੇਪ ਵਿੱਚ ਅਸੀਂ ਫਲਾਰ ਨੂੰ ਲੈ ਆਂਦਾ, ਅਤੇ ਬਾਅਦ ਵਿੱਚ ਤੁਸੀਂ ਆਪਣੀ ਮਨਮਰਜ਼ੀ ਦੇ ਨਾਲ ਵੀ ਕਿਤੇ ਕਿਤੇ ਜਿਹੜੇ ਉਹ ਚੀਜ਼ ਆ ਨਾ ਉਹਨੂੰ ਛੱਡ ਸਕਦੇ ਹੋ। ਠੀਕ ਹੈ, ਉਹਦੇ ਵਿੱਚ ਪੂਰਾ ਪ੍ਰੋਪਰਲੀ ਅਸੀਂ ਜਿਹੜਾ ਵਾਈਟ ਕਲਰ ਕਰਾਂਗੇ। ਹੁਣ ਸਾਈਡਸ ਵਾਲੀਆਂ ਪੈਟਲਸ ਆ ਉਹ ਵੀ ਉਸੇ ਤਰ੍ਹਾਂ ਹੀ। ਤਾਂ ਸੋਰੀ, ਮੈਂ ਵਿੱਚੋਂ ਤੁਹਾਨੂੰ ਵੀ ਟੋਕ ਰਹੀ ਹਾਂ ਅਤੇ ਰਿਕੁਐਸਟ ਵੀ ਕਰਨਾ ਚਾਹੁੰਦੀ ਹਾਂ ਤੁਹਾਨੂੰ ਕਿ ਵੀਡੀਓ ਨੂੰ ਲਾਈਕ ਕਰਨਾ ਔਰ ਸ਼ੇਅਰ ਕਰਨਾ ਨਾ ਭੁੱਲਣਾ, ਅਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਕਰਨਾ ਹੀ ਕਰਨਾ। ਠੀਕ ਹੈ, ਅਤੇ ਹੁਣ ਉਸੇ ਤਰ੍ਹਾਂ ਹੀ ਨਾਲ ਦੀ ਪੈਟਲ ਵੀ ਸੇਮ ਉਸੇ ਪ੍ਰੋਸੈਸ ਦੇ ਨਾਲ ਹੀ ਅਸੀਂ ਕਰ ਰਹੇ ਹਾਂ। ਠੀਕ ਹੈ, ਉਸ ਤਰ੍ਹਾਂ ਕਰਨ ਤੋਂ ਬਾਅਦ ਇਹਦੇ ਵਿੱਚ ਇੱਕ ਚੀਜ਼ ਨੂੰ ਧਿਆਨ ਰੱਖਣਾ, ਜਿਹੜੀ ਪੈਟਲ ਦਾ ਉੱਪਰਲਾ ਹਿੱਸਾ ਉਹ ਅਸੀਂ ਲਾਈਟ ਕਰਨਾ, ਉਹਦੇ ਹੇਠੇ ਵਾਲਾ ਜਿਹੜਾ ਹੇਠਾਂ ਵਾਲਾ ਹਿੱਸਾ ਹੈ ਨਾ ਉਹ ਅਸੀਂ ਕਰਨਾ ਪਿੰਕ, ਅਤੇ ਜਿਹੜਾ ਨੀਚੇ ਵਾਲਾ ਹਿੱਸਾ ਪੈਟਲ ਦਾ ਉਹਨੂੰ ਅਸੀਂ ਰੈੱਡ ਦੇ ਨਾਲ ਕਰਨਾ। ਇਹ ਤਿੰਨ ਕਲਰਸ ਦੀ ਅਸੀਂ ਮਿਕਸਿੰਗ ਦੇ ਰਹੇ ਹਾਂ। ਜੇ ਤੁਸੀਂ ਚਾਹੋ ਤਾਂ ਦੋ ਕਲਰਸ ਨਾਲ ਵੀ ਬਣਾ ਸਕਦੇ ਹੋ, ਡਿਪੈਂਡ ਕਰਦਾ ਤੁਹਾਡੀ ਮਰਜ਼ੀ 'ਤੇ। ਪਰ ਜਿਹੜੀ ਮੈਨੂੰ ਕਿਸੇ ਨੇ ਪਿੱਕ ਭੇਜੀ ਸੀ ਨਾ ਉਹ ਤਿੰਨ ਕਲਰਸ ਦੀ ਮਿਕਸਿੰਗ ਸੀ, ਸੋ ਮੈਂ ਉਸ ਹਿਸਾਬ ਨਾਲ ਬਣਾ ਰਹੀ ਹਾਂ, ਉਸ ਮਤਲਬ ਪਿੱਕ ਦੇ ਹਿਸਾਬ ਨਾਲ ਬਣਾ ਰਹੀ ਹਾਂ। ਜੇ ਤੁਸੀਂ ਚਾਹੋ ਤਾਂ, ਜ਼ਰੂਰੀ ਵੀ ਨਹੀਂ ਵੀ ਤੁਸੀਂ ਤਿੰਨ ਕਲਰ ਦੀ ਮਿਕਸਿੰਗ ਦੇਣੀ ਹੈ, ਹਰ ਕਿਸੇ ਦੀ ਪਸੰਦ ਵੱਖੋ ਵੱਖਰੀ ਹੁੰਦੀ ਹੈ। ਕੋਈ ਡਬਲ ਸ਼ੇਡ ਵੀ ਪਸੰਦ ਕਰਦਾ, ਟ੍ਰਿਪਲ ਸ਼ੇਡ ਨਾਲ ਥੋੜ੍ਹੀ ਇਹ ਕਿ ਥੋੜ੍ਹੀ ਅਲੱਗ ਚੀਜ਼ ਉਗੜ ਕੇ ਸਾਹਮਣੇ ਆ ਜਾਂਦੀ ਆ। ਠੀਕ ਹੈ, ਅਤੇ ਇਸੇ ਤਰ੍ਹਾਂ ਹੀ ਹੁਣ ਸੇਮ ਮੈਂ ਉਹ ਚੀਜ਼ ਕਰ ਰਹੀ ਹਾਂ। ਦੇਖੋ, ਜਦੋਂ ਹੁਣ ਮੈਂ ਨੀਚੇ ਵਾਲੀ ਜਗ੍ਹਾ 'ਤੇ ਰੈੱਡ ਕਰ ਰਹੀ ਹਾਂ ਤਾਂ ਫਲਾਰ ਜਿਹੜਾ ਆ ਥੋੜ੍ਹਾ ਹੋਰ ਉਹਦਾ ਗ੍ਰੇਸਫੁੱਲ ਹੋ ਰਿਹਾ, ਕਿਉਂਕਿ ਕਲਰ ਇੱਕ ਹੋਰ ਡਾਰਕ ਇਹਦੇ ਵਿੱਚ ਅਸੀਂ ਮਿਕਸ ਕਰ ਰਹੇ ਹਾਂ ਥੋੜ੍ਹਾ ਥੋੜ੍ਹਾ। ਠੀਕ ਹੈ, ਬੜੀ ਬਰੀਕੀ ਦੇ ਨਾਲ ਆ ਕੰਮ ਕਰਨਾ ਹੈ, ਔਰ ਕੰਮ ਨੂੰ ਬੜਾ ਹੀ ਪਿਆਰ ਦੇ ਨਾਲ, ਬੜਾ ਹੀ ਤੁਸੀਂ ਰੀਝ ਦੇ ਨਾਲ ਕਰਨਾ ਪੂਰੀ ਨਾਲ। ਅਤੇ ਰੀਝ ਨਾਲ ਕੰਮ ਕਰੋਗੇ ਨਾ ਤਾਂ ਫਿਰ ਫਲਾਰ ਜਿਹੜਾ ਨਾ ਉਹ ਬਹੁਤ ਸੋਹਣਾ ਵੀ ਬਣੇਗਾ ਅਤੇ ਪਿਆਰਾ ਵੀ ਬਣੇਗਾ, ਔਰ ਜਿਹੜਾ ਕੰਮ ਰੀਝਾਂ ਨਾਲ ਹੁੰਦਾ ਨਾ ਉਹ ਕਦੇ ਵੀ ਮਾੜਾ ਨਹੀਂ ਹੁੰਦਾ, ਬਹੁਤ ਸੋਹਣਾ ਹੁੰਦਾ। ਠੀਕ ਹੈ, ਅਤੇ ਇੱਕ ਹੁੰਦਾ ਕੋਈ ਕੰਮ ਔਖੇ ਹੋ ਕੇ ਕਰਨਾ, ਮਜਬੂਰੀ ਨਾਲ ਕਰਨਾ, ਪਰ ਜਿਹੜਾ ਕੰਮ ਸ਼ੌਂਕ ਦੇ ਨਾਲ ਕੀਤਾ ਜਾਂਦਾ ਨਾ ਉਹ ਬੜੇ ਸੋਹਣੇ ਅਤੇ ਸੁਚੱਜੇ ਤਰੀਕੇ ਨਾਲ ਸਿਰੇ ਚੜ੍ਹਦਾ। ਅਤੇ ਜਦੋਂ ਅਸੀਂ ਮਨ ਨਾਲ ਕੋਈ ਕੰਮ ਕਰਦੇ ਹਾਂ ਤਾਂ ਬਹੁਤ ਵਧੀਆ ਜਿਹੜਾ ਆ, ਠੀਕ ਹੈ, ਵਧੀਆ ਤਰੀਕੇ ਨਾਲ ਹੀ ਨੇਪਰੇ ਚੜ੍ਹਦਾ। ਅਤੇ ਹੁਣ ਸੇਮ ਚੀਜ਼ ਉਹੀ ਆ, ਵੀਡੀਓ ਵੀ ਕਾਫੀ ਲੰਬੀ ਹੋ ਰਹੀ ਸੀ ਮੇਰੇ ਕੋਲੋਂ। ਵੈਸੇ ਤਾਂ ਮੈਂ ਪੱਤੀਆਂ ਵੀ ਬਣਾਉਣੀਆਂ ਸੀ, ਬਟ ਮੈਨੂੰ ਜਦੋਂ ਵੀਡੀਓ ਲੰਬੀ ਹੋਈ ਲੱਗ ਰਹੀ ਹੈ ਨਾ ਤਾਂ ਮੈਂ ਫਿਰ ਪੱਤੀਆਂ ਦਾ ਵਿਚਾਰ ਛੱਡਦਾ, ਜਸਟ ਮੈਂ ਫਲਾਰ ਹੀ ਤੁਹਾਨੂੰ ਅੱਜ ਸਿਖਾਵਾਂਗੀ। ਅਤੇ ਪੱਤੀਆਂ ਤਾਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੀ ਇਹਦੇ 'ਤੇ ਆਲੇ ਦੁਆਲੇ ਬਣਾ ਸਕਦੇ ਹੋ, ਜੇ ਥੱਲੇ ਟਾਹਣੀ ਬਣਾਉਣੀ ਆ ਤੁਸੀਂ ਟਾਹਣੀ 'ਤੇ ਵੀ ਪੱਤੀਆਂ ਨੂੰ ਕ੍ਰੀਏਟ ਕਰ ਸਕਦੇ ਹੋ, ਤੁਹਾਡੀ ਮਰਜ਼ੀ 'ਤੇ ਡਿਪੈਂਡ ਕਰਦਾ, ਜਾਂ ਚਾਰੇ ਪਾਸੇ ਵੀ ਇਹਦੇ ਤੁਸੀਂ ਪੱਤੀਆਂ ਬਣਾ ਸਕਦੇ ਹੋ। ਮਤਲਬ ਇਹ ਫਲਾਰ, ਅਗਰ ਮੈਂ ਤੁਹਾਨੂੰ ਆਈਡੀਆ ਦੇ ਸਕਦੀ ਹਾਂ ਕਿ ਜੇ ਤੁਸੀਂ ਇਹਦੇ ਸਾਈਡਸ 'ਤੇ ਪੱਤੀਆਂ ਲਗਾ ਦੋਗੇ ਨਾ ਤਾਂ ਜ਼ਿਆਦਾ ਸੋਹਣਾ ਡਿਜ਼ਾਇਨ ਲੱਗੇਗਾ। ਠੀਕ ਹੈ, ਅਤੇ ਹੁਣ ਜਿੱਥੇ ਜਿੱਥੇ ਅਸੀਂ ਇਹ ਸਾਰਾ ਡਿਜ਼ਾਇਨ ਕੰਪਲੀਟ ਕੀਤਾ ਨਾ ਉੱਥੇ ਉੱਥੇ ਉਹਨਾਂ ਦੇ ਹੇਠਲੇ ਹਿੱਸੇ ਤੁਸੀਂ ਸਾਰਾ ਰੈੱਡ ਰੈੱਡ ਕਰ ਦੇਣਾ, ਉਹ ਰੈੱਡ ਨੂੰ ਜ਼ਿਆਦਾ ਲੋਡ ਨਹੀਂ ਕਰਨਾ ਕਿਉਂਕਿ ਰੈੱਡ ਬਹੁਤ ਡਾਰਕ ਹੁੰਦਾ ਨਾ, ਤਾਂ ਫਿਰ ਇਹਨੇ ਪਿੰਕ ਕਲਰ ਨੂੰ ਵੀ ਮਤਲਬ ਦਬਾ ਲਏਗਾ। ਇਸ ਕਰਕੇ ਰੈੱਡ ਨੂੰ ਬਸ ਜਸਟ ਨੀਚੇ ਵਾਲੇ ਹਿੱਸੇ 'ਤੇ ਓਨਾ ਓਨਾ ਹੀ ਤੁਸੀਂ ਸ਼ੋ ਕਰਨਾ, ਅਤੇ ਜਿੱਥੇ ਕਿਤੇ ਨਹੀਂ ਲੱਗਾ ਉੱਥੇ ਲਗਾ ਲੈਣਾ ਧਿਆਨ ਨਾਲ। ਅਤੇ ਬਾਕੀ ਹੁਣ ਤੁਸੀਂ ਰਾਊਂਡ ਬ੍ਰੱਸ਼ 'ਤੇ ਵੀ ਲੈ ਸਕਦੇ ਹੋ ਵਾਈਟ ਕਲਰ, ਜਿਹੜੀ ਜਿਹੜੀ ਜਗ੍ਹਾ ਛੱਡੀ ਹੋਈ ਨਾ, ਪਰ ਸਾਨੂੰ ਬੜੇ ਧਿਆਨ ਦੇ ਨਾਲ ਪੂਰੇ ਕੇਅਰਫੁੱਲ ਹੋ ਕੇ ਉਹਨੂੰ ਬਸ ਫਿੱਲ ਕਰਨਾ। ਠੀਕ ਹੈ, ਵਾਈਟ ਮਤਲਬ ਪੂਰਾ ਵਾਈਟ ਜਿਹਾ ਨਜ਼ਰ ਆਵੇ। ਜੇ ਅਸੀਂ ਉੱਦਾਂ ਵੀ ਕਰਦੇ ਸੀ ਪੂਰਾ ਫਲਾਰ ਇੱਦਾਂ ਬਣਾ ਕੇ ਔਰ ਬਾਅਦ 'ਚ ਵਾਈਟ ਕਰਦੇ ਤਾਂ ਥੋੜ੍ਹਾ ਜਿਹਾ ਉਹ ਕਲਰ ਦੀ ਟੋਨ ਜਿਹੜੀ ਨਾ ਉਹ ਚੇਂਜ ਹੁੰਦੀ ਆ, ਅਤੇ ਨਾਲੇ ਇੱਕ ਇਹ ਵੀ ਪ੍ਰੋਬਲਮ ਆਉਂਦੀ ਹੈ ਨਾ ਸਾਨੂੰ ਕਿ ਸਾਡਾ ਫੈਬਰਿਕ ਹਾਰਡ ਹੋ ਗਿਆ, ਉੱਤੇ ਪਰਤ ਆ ਗਈ, ਤਾਂ ਇਸੇ ਲਈ ਜੇ ਅਸੀਂ ਉੱਪਰ ਉੱਪਰ ਕਰਾਂਗੇ ਤਾਂ ਫਿਰ ਉਹ ਪ੍ਰੋਬਲਮ ਆਉਂਦੀ ਆ। ਇਸ ਕਰਕੇ ਪੂਰਾ ਇਫੈਕਟ ਜਿਹੜਾ ਆ ਫਲਾਰ ਨੂੰ ਦੇਣ ਦੇ ਲਈ ਜਿਹੜੀ ਜਿਹੜੀ ਜਗ੍ਹਾ ਹੁਣ ਵਿੱਚ ਅਸੀਂ ਛੱਡੀ ਆ ਨਾ ਬਸ ਉਹਦੇ ਵਿੱਚ ਅਸੀਂ ਵਾਈਟ ਕਲਰ ਫਿਲ ਕਰਨਾ, ਔਰ ਧਿਆਨ ਨਾਲ ਇਸ ਕਰਕੇ ਕਿਉਂਕਿ ਬੜਾ ਬਰੀਕੀ ਨਾਲ ਥੋੜ੍ਹਾ ਜਿਵੇਂ ਸ਼ੇਪ ਦੇ ਵਿੱਚ ਕਰਨਾ ਨਾ, ਤਾਂ
ਤੁਸੀਂ ਇਹਦੇ ਲਈ ਰਾਊਂਡ ਬ੍ਰਸ਼ ਲੈ ਸਕਦੇ ਹੋ, ਬਟ ਮੇਰੇ ਕੋਲ ਇੱਥੇ ਫਲੈਟ ਆ। ਰਾਊਂਡ ਬ੍ਰਸ਼ ਦਾ ਨਹੀਂ ਲਾ ਵੀ ਤੁਹਾਡੇ ਤੋਂ ਆਸੇ ਪਾਸੇ ਕਲਰ ਆ ਉਹ ਨਹੀਂ ਜਾਏਗਾ, ਅਤੇ ਬਸ ਸੇਮ ਉਸੇ ਤਰ੍ਹਾਂ ਜਿਹੜੀ ਜਿਹੜੀ ਜਗ੍ਹਾ ਆਪਾਂ ਛੱਡੀ ਸੀ ਬਾਅਦ ਵਿੱਚ ਕ੍ਰੀਏਟ ਕੀਤੀ ਸੀ ਉੱਥੇ ਉੱਥੇ ਵਾਈਟ ਕਲਰ ਫਿਲ ਕਰ ਦੇਣਾ। ਬਸ ਸਾਡਾ ਫਲਾਰ ਜਿਹੜਾ ਆ ਇਸ ਤਰ੍ਹਾਂ ਕੰਪਲੀਟ ਹੋ ਜਾਏਗਾ, ਅਤੇ ਬਾਅਦ ਵਿੱਚ ਫਲਾਰ ਨੂੰ ਆਊਟਲਾਈਨਿੰਗ ਦੇ ਦਾਂਗੇ ਅਸੀਂ। ਆਊਟਲਾਈਨ ਤੁਸੀਂ ਦਓਗੇ ਰਾਊਂਡ ਬ੍ਰੱਸ਼ ਦੇ ਨਾਲ। ਮੇਰੇ ਕੋਲ ਰਾਊਂਡ ਬ੍ਰੱਸ਼ ਹੈ ਜੀ 4 ਨੰਬਰ ਦਾ, ਅਤੇ ਤੁਸੀਂ 3 ਦਾ ਵੀ ਲੈ ਸਕਦੇ ਹੋ ਬਰੀਕ ਵਾਲਾ, ਅਤੇ ਮੇਰੇ ਕੋਲ ਅਵੇਲੇਬਲ ਸੀਗਾ 4 ਨੰਬਰ ਦਾ। ਸੋ ਮੈਂ 4 ਨੰਬਰ ਦੇ ਬ੍ਰੱਸ਼ ਨਾਲ, ਫਾਈਨ ਆਰਟ ਦਾ ਬ੍ਰੱਸ਼ ਹੈ ਮੇਰੇ ਕੋਲ, ਉਹਦੇ ਨਾਲ ਕੰਮ ਕਰ ਰਹੀ ਹਾਂ। ਤੁਸੀਂ ਦੇਖੋਗੇ ਜਦੋਂ ਅਸੀਂ ਆਊਟਲਾਈਨਿੰਗ ਫਾਰ ਨੂੰ ਦੇਵਾਂਗੇ ਤਾਂ ਹੋਰ ਵੀ ਥੋੜ੍ਹੀ ਇਹਦੀ ਗਰੇਸ ਆ ਜਿਹੜੀ ਹੋਰ ਵੱਧ ਜਾਏਗੀ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੋਏ ਆਇਆ ਹੋਏਗਾ। ਥੋੜ੍ਹਾ ਕ੍ਰਿਟੀਕਲ ਸੀ ਬਟ ਬੜਾ ਪਿਆਰਾ ਜਿਹਾ ਫਲਾਰ ਬਣਿਆ। ਥੈਂਕ ਯੂ।